बुजुर्ग बैठे गल बात करते हैं सलामुअलैकुम जी। वालेकुम सलाम। चाचा जी पहलो अपना नाम दस्यो। मेरा नाम जी पुन्नू आ। वालद साहब का की नाम है? मताबदीन। मताबदीन दादा जी दे नाम दा पता जी? दादे दे ना दादा मेरा हैगा सी पर दूसरी मारी बग्याड़ी। बग्याड़ी नाल सी मंगना आंगू। अच्छा ते अपना पिंड केड़ा सीगा इंडिया? पिंड मेरा हैगा सी निका एमा। निका? निका एमा। निका एमा ओदे नाल नाल केड़े केड़े पिंड सी? एक वड्डा एमा सी एक निका एमा सी। होर कोई पिंड ते बाकी तहसील साडी हैगी सी चबाल। तहसील चबाल? आहो। जिला? जिला अंबरसर। जिला अंबरसर हां बिल्कुल सही ते सही। पिंड साडे दा साडे जेड़ा पिंड सी सरदार ओदे ने वड्डे ना हरिपाल सी छोटे ना वड्डे ना जगदेश सी ते छोटे ना हरिपाल सी। अच्छा जी। ओ दोवे वड्डे भरा सी दोवे भरा। अच्छा जी। ते असि उहनां दे कोल बैठे सा। मतलब जिवे अरे बह गई ना जाके एदा ओने खूह ते आण के बैठे सा। जिसने ओ बैठे खूह ते बहुत चिर सानू हो गया असि उथे अपने मकान पाए। अच्छा सारा कुछ कीता। हाँ जी। फिर जो फिर उजाड़े पे ना। हाँ जी। उदो फिर चल के आए सही है। ओ फिर साडा जेड़ा जगदेश सिंह सी ना। हाँ जी। ते अजीपाल उन्ना दी घरों जी सी मुंडिया की मां। हाँ जी। उन्ना जनाब ने अपने पुत्ता नु कहिंदी आ आजो घर अंदर ते मैं तुहाडे वास्ते चीज बना बनाई आ। अच्छा जी। उन्ना बाहरो लियांदे सद के सानू मारन वास्ते। अच्छा। इलमा दुल्ला सारे। अच्छा। सरदारा मेरा भरा सरदारा ए मताब दीन दे पुत आ। अच्छा जी। ते जेड़ा इलमा ते दुल्ला ए हैगा मेरे ताए ताए दे नाम बोल गए मेनू हुण। हां जी। अच्छा जी। हां ए मताब दीन ओ हां मेरे ताए दे नाम लाल दीन। लाल दीन। फिर साडे नाल ही हैगा सी दूसरा मरा फरोज। फरोज हां ओ मोची सी ते संधू खांदे सी। संधू खांदे सी। हां और कोई बंदा कुम्हार सी। ओ साडे पिंड दे उस वी बैठे सा। अच्छा जी। ओदे ना उना दे नाम ही भुल गया ए ते ओदा ना याद सी। ओ ओथे कदे माई दा ना? हां याद आ। गुड़ी दा ना? गुड़ी दा ना नी। फिर साडे पिंड दी अक्को मरासन नी आई। अक्को मरासन? अच्छा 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 सही। ओ जदों फिर ए आए ना उधड़ के ते ओ वे साडे नाल आई ओ फिर राह च रह गई। अच्छा। फिर ओ इत्थे आए आ ते फिर सामने इक मिलना आई थी। अच्छा। ओ रेंदी कन्नी ओ तांदले लागे। तांदले लागे तुसी ओथों उठ के आए ते सीधे इत्थे चक्कियां वाले आए कि पहलो किते होर बैठे? असीं सीधे चक्कियां वाले ओथों अमृतसर उठ के आए ना जदों। हां जी। पहलो ते जदों ही निकले ते आए पढ़ाणे। पढ़ाणे ते पढ़ाणे ओ फिर सवेरे उठे। ओ सानू जदों पहले इत्थों ही ना सानू निकले आ ते अगो जनाब ने सिख मिल पै। ओने आखिया तगड़े हो जो मुसलमानो। असि भी गाड़ी आखिया तगड़े हो जो। जिसे गया वो जनाब ने ओना ने वो पुल ते बैठे सी असि छाला मार के बिचो दी ते नहर थानी अगले बन्ने चल गए। अच्छा। जिसे उथे गए सी ते जनाब ने अगे मिलिट्री खड़ोती सी ओने आखिया राम नाम राम राम कर ਤੁਸੀਂ ਆਰਾਮ ਨਾਲ ਬਹਿ ਜਾਓ ਤੇ ਤੁਹਾਨੂੰ ਕੋਈ ਤਕਲੀਫ ਨਹੀਂ। ਅਸੀਂ ਵੀ ਉਹਨਾਂ ਦੀ ਬੱਸਾਂ 'ਚ ਬਹਿ ਕੇ ਤੇ ਸਾਨੂੰ ਫਿਰ ਪੜਾਣੇ ਅੰਮ੍ਰਿਤਸਰ ਸ਼ਹਿਰ 'ਚ ਛੱਡ ਗਏ। ਅੱਛਾ। ਤੇ ਰਾਤ ਹੀ ਉੱਥੇ ਕੱਟੀ ਤੇ ਦਿਨੇ ਉੱਠ ਕੇ ਕਹਿਣ ਲੱਗੇ ਵੀ ਤੁਸੀਂ ਅੰਮ੍ਰਿਤਸਰ ਨੂੰ ਆ ਪਾਕਿਸਤਾਨ ਨੂੰ ਚੱਲੀ ਆ ਬੱਸ ਗੱਡੀ ਚੱਲੀ ਆ ਲਾਹੌਰੋਂ ਨੂੰ ਚੱਲੀ ਆ। ਤੇ ਤੁਸੀਂ ਕਿੱਧਰ ਦੀ ਆਏ ਸੀ? ਹੈੱਡ ਵੱਲੋਂ ਕੀ ਆਲਦੀ ਇਹ ਨਹੀਂ ਮੈਨੂੰ ਪਤਾ ਕਿੱਥੋਂ ਦੀ ਆਇਆ। ਉਹ ਲਾਹੌਰ ਨੂੰ ਆਇਆ ਲਾਹੌਰ ਫਾਨੀ ਆਇਆ ਹਾਂ ਤੇ ਪਟਿਆ ਦੇ ਆਏ ਕਿ ਤੁਰ ਕੇ? ਤੁਰ ਕੇ ਗਏ ਪਸਾਂ ਨੇ ਕਿ ਜਦੋਂ ਪਾਕਿਸਤਾਨ ਨੂੰ ਆਏ ਉਹ ਗੱਡੀਆਂ 'ਚ ਆਏ ਸਾਂ। ਅੱਛਾ। ਉਹ ਫਿਰ ਜੇ ਗੱਡੀ 'ਚ ਆਏ ਨਾ ਉੱਥੋਂ ਤੇ ਫਿਰ ਦਿਨ ਚੜਿਆ ਤੇ ਫਿਰ ਉਹਨਾਂ ਆਖਿਆ ਚਲੋ ਇਹ ਮੇਰਾ ਤਾਇਆ ਰਹਿੰਦਾ ਆਉਂਦਾ ਹੁੰਦਾ ਸੀ ਦੇਸੋਂ
ਇਸ ਮੰਗਣਾ ਦੇ ਵਿਚ ਠੇਕਾ ਦੇਣ ਆਉਂਦਾ ਹੁੰਦਾ ਜਮੀਨ ਵਾਹੁੰਦੇ ਠੇਕੇ ਦੇ। ਅੱਛਾ, ਤਾਂ ਕਰਕੇ ਆਏ ਵੀ ਇਹਨਾਂ ਦੀ ਜਮੀਨ ਸਿੱਖਾ ਇਹਨਾਂ ਦੀ ਉੱਥੇ ਜਮੀਨ ਆ, ਇੱਥੇ ਵਾਹੁੰਦੇ ਹੈ ਵੀ ਇਹ ਉਹਨਾਂ ਦੀ ਅਸੀਂ ਜਮੀਨ ਵਾਹਵਾਂਗੇ। ਅਸੀਂ ਉੱਥੇ ਸਿੱਧੇ ਚੱਲ ਗਏ ਮੰਗਣਾ ਚ। ਅੱਛਾ ਜੀ, ਮੇਰਾ ਤਾਇਆ ਵੀ ਸਾਰੇ ਅਸੀਂ ਇਕੱਠੇ ਹੋ ਗਏ ਉੱਥੇ। ਮੁੜ ਕੇ ਗ੍ਰਾਮ ਸੈਨ ਨੰਬਰਦਾਰ ਤੇ ਅੱਲਾ ਦਿੱਤਾ ਕਮੋ ਬੂਟਾ ਕਮੋ। ਅੱਛਾ ਜੀ, ਤੇ ਇੱਕ ਮੇਹਰਦੀਨ ਕਮੋ ਸੀ। ਅੱਛਾ ਜੀ, ਉਹ ਵੀ ਉਧਰ ਦੇ ਸਿਆਣੇ ਬੰਦੇ ਸੀ। ਉਹ ਫਿਰ ਕਹਿਣ ਲੱਗੇ ਗੱਲ ਇੱਕ ਆ ਵੀ ਜਾਂ ਤੁਸੀਂ ਇੱਥੇ ਆ ਜਾਓ, ਇਹ ਇੱਥੇ ਬੈਠੇ ਹੀ ਪਏ ਸੀ ਉੱਥੇ ਦਾ, ਕਹਿੰਦੇ ਜਾਂ ਤੁਸੀਂ ਇੱਥੇ ਆ ਜਾਓ ਤੇ ਜਾਂ ਅਸੀਂ ਉੱਥੇ ਉੱਥੇ ਚੱਲ ਜਾਂਦੇ। ਅਸੀਂ ਆਖਿਆ ਅਸੀਂ ਚੱਲ ਜਾਂਦੇ ਹਾਂ, ਸਾਡੇ ਤੁਹਾਡੇ ਕੋਲ ਹੀ ਆ ਜਾਂਦੇ। ਜਿਸਲੇ ਇੱਥੇ ਆਏ ਅਸੀਂ ਸਾਨੂੰ ਉਹ ਸਹੇਲੀ ਵਾਲਾ ਆਤਾ ਜਿਹੜਾ ਸੀ ਨਾ, ਉਹ ਅਸੀਂ ਮੇਰਾ ਭਰਾ ਸਰਦਾਰਾ ਸੀ, ਅਸੀਂ ਉਹ ਹਾਕਾ ਮਾਲ ਲਿਆ ਤੇ ਮੇਰੇ ਤਾਏ ਲਾਲਦੀਨ ਕਹਿੰਦੇ ਇਹ ਹਾਕਾ ਮਾਲ ਲਿਆ ਜਿਹਦੇ ਵਿੱਚ ਬੈਠੇ ਹੋ। ਸਹੀ, ਅਸੀਂ ਫਿਰ ਉੱਤੋਂ ਆ ਗਿਆ ਥੋੜੇ ਦਿਨ ਬੈਠਿਆਂ ਨੂੰ, ਉੱਧਰ ਆ ਗਿਆ ਪਟਵਾਰੀ। ਪਟਵਾਰੀ ਕਹਿੰਦਾ ਗੱਲ ਨਹੀਂ ਤੁਹਾਨੂੰ ਨਾ ਕਿੱਲਾ ਭਰਤੀ, ਤੁਹਾਨੂੰ ਜਿਹਦੇ ਅੱਠ ਜੀ ਉਹਨਾਂ ਨੂੰ ਅੱਠ ਕਿੱਲੇ ਪਾ ਦੇ। ਸਾਨੇ ਅਸੀਂ ਅੱਠ ਜੀ ਸਾਂ, ਤੁਹਾਨੂੰ ਅੱਠ ਕਿੱਲੇ ਪਾ ਦਿੱਤੇ। ਅੱਠ ਕਿੱਲੇ ਮੇਰੇ ਤਾਏ ਕੇ ਲਾਲਦੀਨ ਨੂੰ ਪਾ ਦਿੱਤੇ ਤੇ ਛੇ ਕਿੱਲੇ ਮੇਰੇ ਭਰਾ ਸਰਦਾਰੇ ਨੂੰ ਪਾ ਦਿੱਤੇ। ਸਰਦਾਰੇ ਨੂੰ ਇਹਨਾਂ ਲੋਕਾਂ ਦਾ ਅਜੀਪਾਲ ਦਾ ਨੰਬਰਦਾਰ ਦਾ ਇਹ ਅਜੀਪਾਲ ਉਹਨਾਂ ਨੂੰ ਕਹਿੰਦੇ ਸੀ ਦੂਸਰਾ ਮੇਰਾ ਸਰਦਾਰ, ਜਿੱਦਾਂ ਆਪਾਂ ਮੀਏ ਕਿਆ ਨੀ ਕਹਿੰਦੇ ਵੀ ਮੀਏ ਕਿਆ, ਆਪਣੀ ਵੱਲੋਂ ਤੋਂ ਸਾਡੇ ਵੱਲੋਂ ਤੋਂ ਤਗੜੇ ਹੀ ਆ। ਅਸੀਂ ਉਹਨਾਂ ਦੇ ਕੋਲ ਬੈਠੇ ਹਾਂ, ਸਟੇਸ਼ਨ ਤੇ ਬਹਿ ਗਏ, ਉੱਥੇ ਬਹਿ ਗਏ। ਅਸੀਂ ਕਹਿੰਦੇ ਕੋਈ ਗੱਲ ਹੋਵੇ ਤਾਂ ਆਖਣਾ ਮੀਏ ਕਿਆ ਤਾਂ ਚਲੋ ਏਦਾਂ ਹੀ। ਉੱਧਰ ਵੀ ਇਹ ਸਰਦਾਰ ਬਣੇ ਪਿੰਡਾਂ ਦੇ। ਮੁੜ ਕੇ ਫਿਰ ਜੇ ਇੱਥੇ ਆ ਗਏ ਤੇ ਸਾਨੂੰ ਅੱਠ ਅੱਠ ਕਿੱਲੇ ਪਾ ਦਿੱਤੇ, ਅਸੀਂ ਬਹਿ ਗਏ ਆਰਾਮ ਨਾਲ। ਮੁੜ ਕੇ ਜਨਾਬ ਇਹ ਵਾਹੀ ਕਰਨ ਲੱਗ ਪਏ, ਕਰਦੇ ਕੁਰਦੇ ਦੇ ਸਰਦਾਰਾ ਵੀ ਮੇਰਾ ਭਰਾ ਉਹਨੂੰ ਸੱਚ ਉਹ ਸੁਨਿਆਰੇ ਵਾਲੇ ਛੇ ਕਿੱਲੇ ਪਾ ਦਿੱਤੇ। ਉਹਦੇ ਫਿਰ ਛੱਡ ਕੇ ਤੇ ਉਹ ਸ਼ਿਵਪੁਰ ਚੜ ਗਿਆ। ਅੱਛਾ ਜੀ, ਉੱਥੋਂ ਫਿਰ ਆ ਗਿਆ ਕੋਈ ਦੋ ਸਾਲ ਪਿੱਛੋਂ। ਉਹ ਆਣ ਕੇ ਤੇ ਸਾਨੂੰ ਕਹਿੰਦਾ ਆਬਾ ਮੈਂ ਤੇ ਫਿਕਰ, ਮੈਂ ਤੇ ਉਹ ਜ਼ਮੀਨ ਤੇ ਵਾਹ ਲਈ, ਉਹ ਤੇ ਦਿੱਤੀ ਨਹੀਂ ਹੋਣੀ ਕਿਸੇ ਨੇ ਤੇ ਮੈਂ ਤੁਹਾਡੀ ਜ਼ਮੀਨ ਵਾਹ ਲਵਾਂ। ਅਸੀਂ ਆਖਿਆ ਚੱਲ ਵਾਹ ਲਾ। ਉਹ ਫਿਰ ਉਹਦਾ ਬੂਹਦਾ ਰਿਹਾ, ਵਾਹ ਬੂਹ ਕੇ ਉਹ ਬੀਜਦਾ ਬੂਜਦਾ ਰਿਹਾ। ਅਖੀਰ ਮੁਸਿਆ ਇਹਨਾਂ ਰਾਈਆਂ ਨੂੰ ਜ਼ਮੀਨ ਪੈ ਗਈ, ਜਿਹਨਾਂ ਦੀਆਂ ਪਿੱਛੇ ਜ਼ਮੀਨਾਂ ਉਹਨਾਂ ਨੂੰ ਜ਼ਮੀਨ ਪੈ ਗਈ ਤੇ ਸਾਡੀ ਪਿੱਛੇ ਕੋਈ ਨਹੀਂ ਪੈ ਗਈ। ਤੁਹਾਡੇ ਕੋਲੋਂ ਖੁਸ ਗਈ? ਹਾਂ, ਫਿਰ ਖੁਸ ਗਈ। ਅਸੀਂ ਸਾਲ ਸਾਲ ਦੋ ਦੋ ਸਾਲ ਰੱਖੇ। ਤੁਹਾਡੀ ਹੁਣ ਕੋਈ ਰਿਸ਼ਤੇਦਾਰੀ ਉੱਥੇ ਹੈ ਇੰਡੀਆ 'ਚ? ਕੋਈ ਰਿਸ਼ਤੇਦਾਰ ਰਹਿ ਗਿਆ ਹੋਵੇ ਕਿ ਸਾਰੇ ਆ ਗਏ ਸੀ? ਸਾਡਾ ਉੱਧਰ ਕੋਈ ਰਿਸ਼ਤੇਦਾਰ ਨਹੀਂ। ਤੇ ਬਾਕੀ ਤੁਹਾਡੇ ਰਿਸ਼ਤੇਦਾਰ ਹੁਣ ਜਿਹੜੇ ਕੋਈ ਭਾਈ ਭੂਏ ਉਹ ਕਿੱਥੇ, ਸ਼ੇਖੂਪੁਰੇ ਬੈਠੇ ਕੋਈ ਕਿ ਇੱਥੇ ਹੀ ਆ ਗਏ ਸੀ ਸਾਰੇ? ਉਹ ਸਾਰੇ ਇੱਥੇ ਆ ਗਏ ਕਿ ਅਸੀਂ ਸਹੀ ਸਹੀ ਆ ਮੇਰੇ ਹਾਲਾਤ ਕਿਹੜੀ ਮੇਰੇ ਉਹ ਤਾਇਆ ਲਾਲਦੀਨ ਮੇਰਾ ਪਿਓ ਦਾ ਭਰਾ, ਮੇਰਾ ਪਿਓ ਮਹਤਾਬਦੀਨ ਉਹਦਾ ਉਹ ਲਾਲਦੀਨ, ਤਿੰਨ ਭਰਾ ਉਹ ਸੀ ਤੇ ਤਿੰਨ ਭਰਾ ਹੀ ਅਸੀਂ ਸਾਂ, ਇੱਕ ਮਰ ਗਿਆ ਸਾਡਾ ਮੇਰਾ। ਤੇਰੀ ਉਮਰ ਕਿੰਨੀ ਸੀ ਉਦੋਂ? ਮੈਂ ਉਦੋਂ 6-7 ਸਾਲਾਂ ਦਾ। ਤੈਨੂੰ ਐਸੇ ਉਹ ਪਿੰਡ ਯਾਦ ਆ ਸਾਰਾ ਉਹਦਾ ਸੀ? ਉਹਦਾ ਘਰ ਬੂਹਾ ਵੇਖਿਆ, ਹੋਰ ਦੂਰ ਬਾਹਰ ਜਾਣ ਆਉਣ ਦਾ ਕੋਈ ਨਹੀਂ। ਅਗਰ ਤੈਨੂੰ ਦਿਖਾਈਏ ਉਹ ਪਿੰਡ, ਦੇਖਣਾ ਚਾਹੋਗੇ? ਦਿਲ ਕਰਦਾ? ਹਾਂ, ਦੇਖਣ ਨੂੰ ਤੇ ਵਿਖਾ ਸਕਦੇ ਜੋ ਮੈਨੂੰ ਐਡੀ ਜਾਓ ਵੀਜ਼ਾ ਘੱਲਣ ਤੁਹਾਨੂੰ ਜਾਓਗੇ ਤੁਸੀਂ ਫਿਰ ਵੇਖਣ? ਮੇਰੀ ਗੱਲ ਸੁਣ, ਵੀਜ਼ਾ ਤੇ ਮੈਂ ਘੱਲਣ ਤੇ ਜ਼ਰੂਰ ਹੋ ਵੀਜ਼ਾ। ਹੁਣ ਮੇਰੇ ਨਾਲ ਹੋਰ ਕੁਛ ਜਾਣਾ ਹੋਵੇ ਤੇ ਨਾਲ ਆ, ਹੁਣ ਮੈਂ ਜਾਸੀ ਜਾਈਏ ਤੇਰੇ ਨਾਲ ਬੱਚੇ ਨੀ ਸਾਨੂੰ ਪਛਾਣ ਸਕਦੇ।
ਗੌਰਮੈਂਟ ਨੇ ਕਰਤਾ ਜਿਹੜੇ 60 ਸਾਲ ਉੱਤੇ ਨਾ ਬਾਬੇ ਕਹਿੰਦੇ ਇਹਨਾਂ ਨੇ ਕੀ ਕਰਨਾ ਉੱਥੇ ਜਾ ਕੇ ਬੰਬ ਧਮਾਕੇ ਕਰਨੇ ਇਹਨਾਂ ਨੂੰ ਅੱਗੇ ਕਹਿੰਦੇ ਜਿੱਦਾਂ ਮਰਜ਼ੀ ਆਣ ਜਾਣ ਰਾਹ ਖੋਲ ਦਿੱਤਾ ਨਾ ਇਮਰਾਨ ਖਾਨ ਨੇ ਬੰਦ ਵਾਕੇ ਤੇਰੀ ਗੱਲ ਠੀਕ ਆ ਕੋਈ ਬੰਦਾ ਸੀ ਨਾ ਬਦਮਾਸ਼ ਸੀ ਬਹੁਤ ਵੱਡਾ ਉਹਨੂੰ ਜਨਾਬ ਨੇ ਅਖੀਰ ਮਾਰ ਮਾਰ ਕੇ ਨਾ ਉਹਨਾਂ ਫਲਾ ਕੀਤਾ ਫਲਾ ਕਰਤਾ ਅਖੀਰ ਉਹ ਨਾ ਚੋਰੀ ਕਰਨ ਜੋਗਾ ਨਾ ਕੋਈ ਗੱਲਾਂ ਬਾਤ ਉਹਨੂੰ ਕਹਿੰਦੇ ਤੂੰ ਯਾਦ ਰਹੋ ਖੁਦਾ ਹੀ ਤੈਨੂੰ ਕੋਈ ਪੁੱਛਦਾ ਨੀ ਅੰਬਰਸਰ ਦੂਸਰਾ ਮਾਰਾ ਚੱਲ ਕੇ ਨਾ ਸਿੱਧੇ ਪੜਾਣੇ ਆਏ ਪੜਾਣੇ ਆਏ ਹਾਂ ਪੜਾਣਾ ਸਾਡਾ ਹੈਗਾ ਸੀ ਪੜਾਣੇ ਸ਼ਾਇਰ ਹੀ ਸੀਗੇ ਉਹ ਸਹੀ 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 ਹਾਂ ਠੀਕ ਹੋ ਗਿਆ ਜੀ ਇਨਸ਼ਾਅੱਲਾ ਬਜ਼ੁਰਗਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਹੈ ਇਹਨਾਂ ਨੇ ਆਪਣਾ ਜ਼ਿਲ੍ਹਾ ਵੀ ਦੱਸਿਆ ਆਪਣਾ ਪਿੰਡ ਵੀ ਦੱਸਿਆ ਅਗਰ ਉੱਥੇ ਦਾ ਕੋਈ ਦੋਸਤ ਕੋਈ ਦੇਖ ਰਿਹਾ ਹੋਵੇ ਤੇ ਸਾਡੇ ਨਾਲ ਜ਼ਰੂਰ ਰਾਬਤਾ ਕਰੇ ਸਾਨੂੰ ਵੀਡੀਓ ਬਣਾ ਕੇ ਸੈਂਡ ਕਰ ਦੇਵੇ ਅਸੀਂ ਚਲੋ ਬਜ਼ੁਰਗਾਂ ਨੂੰ ਉੱਥੇ ਦਾ ਉਹਨਾਂ ਦਾ ਪਿੰਡ ਉਹਨਾਂ ਦਾ ਉਹ ਜਾਂ ਘਰ ਸੀਗਾ ਉਹ ਦਿਖਾ ਸਕੀਏ ਇੱਥੇ ਬੈਠੇ ਤੇ ਅਸੀਂ ਇਨਸ਼ਾਅੱਲਾ ਕੋਈ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਵੇਂ ਬਜ਼ੁਰਗ ਦੇ ਨਾਲ ਫਿਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ ਖੁਦਾ ਹਾਫਿਜ਼।